ਹੈਲੋ एवरीवन ਵੈਲਕਮ ਬੈਕ ਟੂ ਮਾਈ YouTube ਚੈਨਲ। ਅੱਜ ਦਾ ਸਾਡਾ ਟੌਪਿਕ ਹੈਗਾ ਇੰਡੀਵਿਜੂਅਲ ਹੈਲਥ ਅਸੈਸਮੈਂਟ ਔਨ ਵੂਪਿੰਗ ਕਫ। ਸੋ ਕਮਿਊਨਿਟੀ ਹੈਲਥ ਨਰਸਿੰਗ ਦੇ ਕ੍ਰਾਈਟੇਰੀਆ ਦੇ ਵਿੱਚ GNM ਫਸਟ ਈਅਰ ਦੇ ਵਿੱਚ ਜੋ ਇਹ ਲੱਗਦਾ ਹੈਗਾ ਆ, ਠੀਕ ਹੈ, ਫਾਈਲ ਇੰਡੀਵਿਜੂਅਲ ਹੈਲਥ ਅਸੈਸਮੈਂਟ ਹੁੰਦੀ ਹੈ। ਜੋ ਵੀ ਤੁਹਾਨੂੰ ਕੋਈ ਵੀ ਟੌਪਿਕ ਦਿੱਤਾ ਜਾਂਦਾ ਉਸ ਦੇ ਉੱਪਰ ਤੁਸੀਂ ਬਣਾਉਣੀ ਹੁੰਦੀ ਹੈ ਇੰਡੀਵਿਜੂਅਲੀ ਇੱਕ ਪਰਸਨ ਦੀ। ਸੋ ਜੇਕਰ ਮੇਰੇ ਚੈਨਲ ਉੱਪਰ ਤੁਸੀਂ ਪਹਿਲੀ ਵਾਰੀ ਵਿਜ਼ਿਟ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਮੇਰੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਸੋ ਕੋਈ ਵੀ ਸੁਜੈਸ਼ਨ ਹੋਵੇ, ਕੋਈ ਟੌਪਿਕ ਪੁੱਛਣਾ ਹੋਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹਾਂ। ਐਂਡ ਕੋਈ ਵੀਡੀਓ ਦੇ ਉੱਪਰ ਤੁਹਾਨੂੰ ਕੋਈ ਟੌਪਿਕ ਦੇ ਉੱਪਰ ਚਾਹੀਦਾ ਹੋਵੇ ਵੀਡੀਓ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਮੈਂ ਜ਼ਰੂਰ ਪ੍ਰੋਵਾਈਡ ਕਰੂੰਗੀ। ਸੋ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਇੰਡੀਵਿਜੂਅਲ ਹੈਲਥ ਅਸੈਸਮੈਂਟ ਔਨ ਵੂਪਿੰਗ ਕਫ। ਸੋ ਫਸਟ ਪੇਜ ਮੈਂ ਇਹ ਵੀਡੀਓ ਪ੍ਰੋਵਾਈਡ ਕਰਨੀ ਸੀ, ਦੈਟਸ ਵਾਈ ਮੈਂ ਕਾਪੀ ਦੇ ਉੱਪਰ ਬਣਾਈ ਹੈਗੀ ਇੰਡੀਵਿਜੂਅਲ ਹੈਲਥ ਅਸੈਸਮੈਂਟ। ਸੋ ਤੁਸੀਂ A4 ਸ਼ੀਟਸ ਦੇ ਉੱਪਰ ਜਿਹੜੀਆਂ ਵੀ ਤੁਹਾਡੇ ਟੀਚਰਸ ਨੇ ਤੁਹਾਨੂੰ ਪ੍ਰੈਸਕ੍ਰਾਈਬ ਕਰੀਆਂ ਨੇ, ਹੈ ਨਾ, ਉਹਨਾਂ ਦੇ ਉੱਪਰ ਤੁਸੀਂ ਬਣਾਉਣੀ ਹੈਗੀ ਆ। ਸੋ ਸਬਮਿਟਡ ਟੂ ਤੁਹਾਡੇ ਟੀਚਰ ਦਾ ਨੇਮ, ਸਬਮਿਟਡ ਬਾਏ ਤੁਹਾਡਾ ਨੇਮ, ਕਲਾਸ, ਰੋਲ ਨੰਬਰ ਐਂਡ ਸਬਮਿਟਡ ਔਨ ਡੇਟ, ਜਿਹੜੀ ਡੇਟ ਨੂੰ ਤੁਸੀਂ ਸਬਮਿਟ ਕਰਵਾ ਰਹੇ ਹੈਗੇ ਆ, ਠੀਕ ਹੈ। ਸੋ ਸਟੂਡੈਂਟਸ ਨੈਕਸਟ ਇਹਦੇ ਵਿੱਚ ਸਾਡੇ ਕੋਲ ਹੁੰਦੀ ਹੈ ਇੰਟਰੋਡਕਸ਼ਨ, ਜਿਸ ਦੇ ਵਿੱਚ ਆਪਾਂ ਆਪਦੇ ਬਾਰੇ ਲਿਖਣਾ ਹੁੰਦਾ। ਆਈ ਐਮ ਸੁਖਮਨ ਕੌਰ ਸਟੱਡੀ ਇਨ, ਤੁਹਾਡੀ ਕਲਾਸ ਲਿਖਣੀ ਆ, ਤੁਹਾਡੇ ਇੰਸਟੀਟਿਊਟ ਦਾ ਨੇਮ ਲਿਖਣਾ, ਠੀਕ ਹੈ, ਤੁਹਾਡਾ ਆਪਣਾ ਨੇਮ ਲਿਖਣਾ ਹੈ। ਸੋ ਗਲਤੀ ਨਾਲ ਮੇਰਾ ਨੇਮ ਹੀ ਨਾ ਲਿਖ ਲਿਆ ਜੇ। I was posted in community area under supervision of a respected teacher, ਤੁਹਾਡੇ ਟੀਚਰ ਦਾ ਨੇਮ ਲਿਖਣਾ ਹੈ। For making individual health assessment, I selected my patient, ਤੁਹਾਡੇ ਪੇਸ਼ੈਂਟ ਦਾ ਨਾਮ ਲਿਖਣਾ ਹੈ, who was suffering from whooping cough. I want to gain more knowledge regarding this condition. I also give care to patient. I help to reduce the future complications, ਠੀਕ ਹੈ। ਸੋ ਇਹ ਵਾਲੀ ਸੀਗੀ ਫਰੈਂਡਸ ਇੰਟਰੋਡਕਸ਼ਨ। ਇੰਟਰੋਡਕਸ਼ਨ ਤੋਂ ਨੈਕਸਟ ਆਉਂਦੀ ਹੈਗੀ ਹੈ ਸਟੂਡੈਂਟ ਪ੍ਰੋਫਾਈਲ, ਜਿਸ ਦੇ ਵਿੱਚ ਤੁਸੀਂ ਆਪਣੇ ਬਾਰੇ ਲਿਖਣਾ। ਫੋਰ ਐਗਜ਼ਾਮਪਲ ਮੈਂ ਲਿਖਿਆ ਹੋਇਆ ਨੇਮ ਸੁਖਮਨ ਕੌਰ, ਏਜ 18 ਈਅਰ, ਕਲਾਸ GNM ਫਸਟ ਈਅਰ, ਕੋਰਸ GNM, ਨੇਮ ਆਫ ਇੰਸਟੀਟਿਊਟ, ਠੀਕ ਹੈ, ਪਲੇਸ ਜਿੱਥੇ ਤੁਸੀਂ ਰਹਿੰਦੇ ਹੈਗੇ ਆ, ਤੁਹਾਡਾ ਪਿੰਡ ਸ਼ਹਿਰ ਜੋ ਵੀ ਹੈਗਾ, ਠੀਕ ਹੈ, ਡਿਸਟ੍ਰਿਕਟ ਤੁਹਾਡੀ ਕਿਹੜੀ ਹੈਗੀ ਹੈ, ਡੇਟ ਆਫ ਇੰਡੀਵਿਜੂਅਲ ਹੈਲਥ ਅਸੈਸਮੈਂਟ, ਕਿਹੜੀ ਡੇਟ ਨੂੰ ਤੁਸੀਂ ਐਡਮਿਸ਼ਨਲ ਹੈਲਥ ਅਸੈਸਮੈਂਟ ਬਣਾ ਰਹੇ ਸੀਗੇ, ਠੀਕ ਹੈ, ਜਾਂ ਸਬਮਿਟ ਕਰਵਾਉਣੀ ਸੀਗੀ। ਸੋ ਸਟੂਡੈਂਟ ਪ੍ਰੋਫਾਈਲ ਤੋਂ ਨੈਕਸਟ ਪੇਸ਼ੈਂਟ ਪ੍ਰੋਫਾਈਲ ਆਊਗੀ, ਜਿਸ ਦੇ ਵਿੱਚ ਆਪਾਂ ਪੇਸ਼ੈਂਟ ਦੇ ਬਾਰੇ ਲਿਖਣਾ ਹੋਊਗਾ ਨੇਮ, ਏਜ, ਮੈਰੀਟਲ ਸਟੇਟਸ, ਐਜੂਕੇਸ਼ਨ, ਆਕੂਪੇਸ਼ਨ, ਹੈਲਥ ਸਟੇਟਸ, ਪਲੇਸ ਐਂਡ ਡਾਇਗਨੋਸਿਸ, ਠੀਕ ਹੈ। ਪਲੇਸ ਪੇਸ਼ੈਂਟ ਦਾ ਜੋ ਵੀ ਪਿੰਡ ਸ਼ਹਿਰ ਹੈਗਾ ਉਹ ਤੁਸੀਂ ਲਿਖਣਾ ਹੈਗਾ ਆ। ਨੈਕਸਟ ਪੇਜ 'ਤੇ ਤੁਸੀਂ ਸਟਾਰਟ ਕਰਨਾ ਹੈ ਹੈਲਥ ਅਸੈਸਮੈਂਟ। ਜਿੱਦਾਂ ਆਪਾਂ ਹਿਸਟਰੀ ਕਲੈਕਸ਼ਨ ਕਰਦੇ ਹੁੰਦੇ ਸੀ ਕੇਅਰ ਪਲਾਨ ਦੇ ਵਿੱਚ, ਉੱਦਾਂ ਹੈਲਥ ਅਸੈਸਮੈਂਟ ਟੌਪਿਕ ਦਾ ਨੇਮ ਲਿਖਣਾ, ਜਿਸ ਦੇ ਵਿੱਚ ਆਪਾਂ ਆਇਡੈਂਟੀਫਿਕੇਸ਼ਨ ਡਾਟਾ ਲਿਖਣਾ। ਜੋ ਵੀ ਆਪਾਂ ਪੇਸ਼ੈਂਟ ਪ੍ਰੋਫਾਈਲ ਦੇ ਵਿੱਚ ਲਿਖਿਆ ਸੀ ਸੇਮ ਐਜ਼ ਆਪਾਂ ਆਇਡੈਂਟੀਫਿਕੇਸ਼ਨ ਡਾਟਾ ਦੇ ਵਿੱਚ ਲਿਖਣਾ ਹੈ, ਲਾਈਕ ਨੇਮ, ਏਜ, ਮੈਰੀਟਲ ਸਟੇਟਸ, ਐਜੂਕੇਸ਼ਨ, ਆਕੂਪੇਸ਼ਨ, ਵੇਟ, ਹਾਈਟ ਐਂਡ ਡਾਇਗਨੋਸਿਸ, ਠੀਕ ਹੈ। ਸੋ ਜੋ ਪੇਸ਼ੈਂਟ ਨੂੰ ਡਿਸੀਜ਼ ਕੰਡੀਸ਼ਨ ਹੈਗੀ ਹੈ, ਡਾਇਗਨੋਸ ਹੈਗਾ। ਨੈਕਸਟ ਆ ਗਈਆਂ ਚੀਫ ਕੰਪਲੇਂਟਸ ਆਫ ਵੂਪਿੰਗ ਕਫ, ਫੀਵਰ, ਨੋਜ਼ੀਆ, ਕਫ, ਫਟੀਗ, ਡਿਜ਼ਨੀਆ, ਚਿਲਜ਼ ਐਂਡ ਵੋਮਿਟਿੰਗ, ਠੀਕ ਹੈ। ਜੇਕਰ ਤੁਸੀਂ ਹੋਰ ਵੀ ਚੀਫ ਕੰਪਲੇਂਟਸ ਐਡ ਕਰਨਾ ਚਾਹੁੰਦੇ ਆ ਤਾਂ ਕਰ ਸਕਦੇ ਆ। ਨੈਕਸਟ ਆ ਗਿਆ ਹਿਸਟਰੀ ਕਲੈਕਸ਼ਨ, ਹਿਸਟਰੀ ਆਫ ਪ੍ਰੈਜੈਂਟ ਇਲਨੈਸ, patient suffering from whooping cough with chief complaints fever, chills, dyspnea, etc. History of past illness, no significant. So students individual health assessment ਦੇ ਵਿੱਚ ਆਪਾਂ ਇੰਨਾ ਹੀ ਹਿਸਟਰੀ ਕਲੈਕਸ਼ਨ ਲਿਖਾਂਗੇ। ਸੋ ਆਪਾਂ ਕੇਅਰ ਪਲਾਨ ਦੇ ਵਿੱਚ ਫੈਮਿਲੀ ਹਿਸਟਰੀ ਲਿਖਦੇ ਹੁੰਦੇ ਆ, ਫੈਮਿਲੀ ਕੰਪੋਜੀਸ਼ਨ, ਫੈਮਿਲੀ ਟਰੀ ਬਣਾਉਣੇ ਹੁੰਦੇ ਆ। ਸੋ ਉਹ ਵਾਲਾ ਆਪਾਂ ਨਹੀਂ ਲਿਖਣਾ ਆ। ਸੋ ਕਿਉਂਕਿ ਇਹ ਇੰਡੀਵਿਜੂਅਲ ਹੈਲਥ ਅਸੈਸਮੈਂਟ ਇੰਡੀਵਿਜੂਅਲੀ ਇੱਕ ਇਕੱਲੇ ਪਰਸਨ ਦੀ ਆਪਾਂ ਹਿਸਟਰੀ ਦੇ ਵਿੱਚ ਲੈਣੀ ਹੈਗੀ ਹੈ, ਠੀਕ ਹੈ। ਸਟੂਡੈਂਟਸ ਇੰਡੀਵਿਜੂਅਲ ਹੈਲਥ ਅਸੈਸਮੈਂਟ ਦੇ ਵਿੱਚ ਹਿਸਟਰੀ ਕਲੈਕਸ਼ਨ ਤੋਂ ਬਾਅਦ ਹੁੰਦਾ ਫਿਜ਼ੀਕਲ ਐਗਜ਼ਾਮੀਨੇਸ਼ਨ। ਫਸਟ 'ਤੇ ਹੁੰਦਾ ਸਾਡੇ ਕੋਲ ਜਰਨਲ ਅਪੀਅਰੈਂਸ, ਜਿਸ ਦੇ ਵਿੱਚ ਨਰਿਸ਼ਮੈਂਟ ਕੀ ਆਪਣਾ ਲਿਖਣਾ, ਨਰਿਸ਼ਡ, ਬੋਡੀ ਬਿਲਡ, ਨੋਰਮਲ, ਹੈਲਥ, ਅਨਹੈਲਦੀ, ਐਕਟੀਵਿਟੀ, ਮੋਡਰੇਟ। ਮੈਂਟਲ ਸਟੇਟਸ ਦੇ ਵਿੱਚ ਕੌਨਸ਼ੀਅਸਨੈਸ, ਕੌਨਸ਼ੀਅਸ, ਲੁੱਕ ਕੀ ਹੈ, ਐਂਸ਼ੀਅਸ ਔਰ ਵਰੀਡ ਮਤਲਬ ਡਰਿਆ ਹੋਇਆ, ਪੋਸਚਰ, ਬੋਡੀ ਕਰਵ, ਨੋਰਮਲ, ਹਾਈਟ ਅਤੇ ਵੇਟ। ਸਕਿਨ ਦੇ ਵਿੱਚ ਕਲਰ ਬਰਾਊਨ, ਟੈਂਪਰੇਚਰ ਐਬਨੋਰਮਲ, ਤੁਸੀਂ ਇਨਕਰੀਜ਼ ਵੀ ਲਿਖ ਸਕਦੇ ਆ, ਲੀਜ਼ਨਸ ਐਬਸੈਂਟ, ਨਰਿਸ਼ਮੈਂਟ ਨਰਿਸ਼ਡ, ਟੈਕਸਚਰ ਕੀ ਹੈ, ਡਰਾਈ। ਨੈਕਸਟ ਹੈਗਾ ਹੈਡ ਐਂਡ ਫੇਸ, ਸਕਾਪ ਕੀ ਆ, ਐਬਸੈਂਟ, ਡੈਂਡਰਫ, ਸਕਲ ਡਰਾਈ, ਕਲਰ ਬਲੈਕ, ਹੇਅਰ ਕਲਰ, ਠੀਕ ਹੈ। ਫੋਰਹੈਡ ਕੀ ਹੈ, ਐਬਨੋਰਮਲ, ਸੋਰੀ ਐਬਨੋਰਮਲ ਨਹੀਂ ਆਊਗਾ, ਨੋਰਮਲ ਆਊਗਾ, ਠੀਕ ਹੈ।
फोरहेड नॉर्मल, लाइस इज एबसेंट। लाइस मतलब कि जूआ। आइज ਦੇ ਵਿੱਚ ਆਈਬ੍ਰੋ ਪ੍ਰੈਜ਼ੈਂਟ, ਆਈਲੈਸ਼ਿਸ नो, ਲੀਜ਼ਨਸ मतलब कि जो ਜ਼ਖਮ ਹੁੰਦੇ ਆ ਛਾਲੇ ਹੁੰਦੇ ਆ, ਆਈਲਿਡਸ ਨੋਰਮਲ, ਆਈਬੋਲ ਨੋਰਮਲ, ਕੰਜਕਟਾਈਵਾ ਨੋਰਮਲ, ਕੋਰਨੀਆ ਨੋਰਮਲ, ਵਿਜ਼ਨ ਕੀ ਹੈ ਗੁੱਡ, ਪਿਊਪਿਲ ਰਿਐਕਟ ਟੂ ਲਾਈਟ। ਈਅਰ ਦੇ ਵਿੱਚ ਸਾਈਜ਼ ਕੀ ਆ ਨੋਰਮਲ, ਐਕਸਟਰਨਲ ਈਅਰ ਨੋ ਡਿਸਚਾਰਜ, ਹੀਅਰਿੰਗ ਕੀ ਹੈ ਨੋਰਮਲ। ਨੋਜ਼ ਡਿਸਚਾਰਜ ਕੀ ਹੈ ਪ੍ਰੈਜ਼ੈਂਟ, ਨੋਸਟ੍ਰਿਲਸ ਨੋਰਮਲ, ਸ਼ੇਪ ਕੀ ਹੈ ਨੋਰਮਲ। ਨੈਕਸਟ ਮਾਊਥ ਦੇ ਵਿੱਚ ਜੌ ਕੀ ਹੈ ਨੋਰਮਲ ਆ, ਲਿਪਸ ਪਿੰਕਿਸ਼, ਟੀਥ ਪੇਲਰ, ਟੰਗ ਨੋਰਮਲ, ਜਮਸ ਨੋ ਬਲੀਡਿੰਗ। ਲਿੰਫ ਨੋਡਸ ਦੇ ਵਿੱਚ ਕੀ ਆ ਇਨਲਾਰਜਮੈਂਟ ਐਬਸੈਂਟ, ਠੀਕ ਆ, ਸੋ ਇੱਥੇ ਐਬਸੈਂਟ ਲਿਖ ਲਿਓ ਜੀ। ਥਾਇਰਡ ਗਲੈਂਡ ਨੋਰਮਲ, ਰੇਂਜ ਆਫ ਮੋਸ਼ਨ ਪ੍ਰੈਜ਼ੈਂਟ। ਚੈਸਟ ਬ੍ਰੈਸਟ ਨਿਪਲ ਕੀ ਹੈ ਇਨ, ਜੇਕਰ ਤੁਸੀਂ ਫੀਮੇਲ ਪੇਸ਼ੈਂਟ ਦਾ ਬਣਾ ਰਹੇ ਹੋ, ਠੀਕ ਹੈ, ਤਾਂ ਤੁਸੀਂ ਲਿਖਣਾ ਹੈ ਨੋ ਡਿਸਚਾਰਜ। ਬ੍ਰੀਥ ਸਾਊਂਡ ਐਬਨੋਰਮਲ, ਹਾਰਟ ਬੀਟ ਐਬਨੋਰਮਲ, ਕਫ ਕੀ ਆ ਪ੍ਰੈਜ਼ੈਂਟ ਹੈ। ਐਬਡੋਮਨ ਦੇ ਵਿੱਚ ਓਬਜ਼ਰਵੇਸ਼ਨ ਲੀਜ਼ਰਸ ਓਬਜ਼ਰਵਡ ਐਬਸੈਂਟ ਸੌਰੀ। ਅਸਕਲਟੇਸ਼ਨ ਬਾਉਲ ਸਾਊਂਡ ਹੀਅਰਡ, ਪਰਕਸ਼ਨ ਨੋ ਫਲੂਇਡ ਕਲੈਕਸ਼ਨ। ਐਕਸਟ੍ਰੀਮਿਟੀਜ਼ ਦੇ ਵਿੱਚ ਅਪਰ ਐਕਸਟ੍ਰੀਮਿਟੀਜ਼ ਐਬਨੋਰਮਲ, ਲੋਅਰ ਐਕਸਟ੍ਰੀਮਿਟੀਜ਼ ਨੋਰਮਲ। ਸੋ ਗਾਈਜ਼ ਐਕਸਟ੍ਰੀਮਿਟੀਜ਼ ਅਪਰ ਐਕਸਟ੍ਰੀਮਿਟੀਜ਼ ਵੀ ਨੋਰਮਲ ਹੀ ਹੋਣਗੀਆਂ, ਠੀਕ ਹੈ। ਨੈਕਸਟ ਹੈਗਾ ਜੈਨੀਟਲ, ਮੇਲ ਜੈਨੀਟਲ, ਠੀਕ ਹੈ, ਨੋਰਮਲ ਸਮਿਟ੍ਰੀਕਲ। ਯੂਰੇਥਰਾ ਦੇ ਵਿੱਚ ਓਪਨਿੰਗ, ਸਕ੍ਰੋਟਮ, ਸਵੈਲਿੰਗ ਨੋ। ਐਨਸ ਦੇ ਵਿੱਚ ਲੀਜ਼ਨਸ ਐਬਸੈਂਟ, ਫਿਸ਼ਰ ਐਂਡ ਇਨਫਲੇਮੇਸ਼ਨ ਨੋ। ਸਪਾਈਨ ਐਂਡ ਬੈਕ ਦੇ ਵਿੱਚ ਸਵੈਲਿੰਗ ਐਬਸੈਂਟ, ਲੀਜ਼ਨਸ ਐਬਸੈਂਟ, ਟੈਂਡਰਨੈਸ ਐਬਸੈਂਟ, ਇੰਜਰੀ ਆਫ ਸਪਾਈਨ ਐਬਸੈਂਟ। ਲਿੰਬਸ ਦੇ ਵਿੱਚ ਅਪਰ ਲਿੰਬ ਸਮਿਟ੍ਰਿਕਲ, ਅਡੀਮਾ ਔਰ ਸਵੈਲਿੰਗ, ਇਹਨਾਂ ਦਾ ਦੋਨਾਂ ਦਾ ਮੀਨਿੰਗ ਇੱਕ ਹੀ ਹੁੰਦਾ ਸੋਜ ਆਉਣਾ। ਲੀਜ਼ਨਸ ਜੋ ਮੈਂ ਪਿੱਛੇ ਦੱਸ ਚੁੱਕੀ ਹਾਂ ਕਿ ਕੋਈ ਵੀ ਛਾਲੇ ਜਾਂ ਜ਼ਖਮ ਹੋਣਾ। ਰੇਂਜ ਆਫ ਮੋਸ਼ਨ ਪ੍ਰੈਜ਼ੈਂਟ, ਪਾਮ ਨੋਰਮਲ, ਨੇਲਸ ਨੋਰਮਲ। ਨੈਕਸਟ ਹੈਗਾ ਲੋਅਰ ਲਿੰਬ, ਸਿਮਿਟਰੀ ਕੀ ਹੈ ਨੋਰਮਲ ਆ, ਰੇਂਜ ਆਫ ਮੋਸ਼ਨ ਪ੍ਰੈਜ਼ੈਂਟ, ਐਨੀ ਇਨਫੈਕਸ਼ਨ ਨੋ, ਲੀਜ਼ਨਸ ਐਬਸੈਂਟ, ਐਨੀ ਡਿਫੋਰਮਿਟੀ ਨੋ, ਠੀਕ ਹੈ। ਸੋ ਇਹ ਸੀ ਸਾਡਾ ਫਿਜ਼ੀਕਲ ਐਗਜ਼ਾਮੀਨੇਸ਼ਨ। ਉਸ ਤੋਂ ਨੈਕਸਟ ਪੇਜ 'ਤੇ ਤੁਸੀਂ ਨਵਾਂ ਟੌਪਿਕ ਸਟਾਰਟ ਕਰਨਾ, ਡਿਸੀਜ਼ ਕੰਡੀਸ਼ਨ ਵੂਪਿੰਗ ਕਫ, ਜਿਹਨੂੰ ਆਪਾਂ ਪ੍ਰੋਟਿਊਸਿਸ ਵੀ ਕਹਿ ਦਿੰਦੇ ਹਾਂ। ਡੈਫੀਨੇਸ਼ਨ, whooping cough also known as pertussis is very contagious respiratory illness। whooping cough ਕੀ ਆ ਇੱਕ respiratory illness ਹੈਗੀ ਆ caused by type of bacteria called Bordetella pertussis। ਜਿਹੜੀ ਕਾਹਦੇ ਦੁਆਰਾ ਕਾਜ਼ ਕੀਤੀ ਜਾਂਦੀ ਹੈ, ਇੱਕ ਬੈਕਟੀਰੀਆ ਦਾ ਨਾਮ ਹੈਗਾ Bordetella pertussis, ਠੀਕ ਹੈ। It is characterized by fever, runny nose, sneezing, common cold and cough। ਇਹ ਇਹਦੇ ਸਾਈਨ ਸਿੰਪਟਮ ਹੈਗੇ ਨੇ, ਠੀਕ ਹੈ। ਸੋ ਇਹ ਹੋ ਗਈ ਆਪਣੀ ਡੈਫੀਨੇਸ਼ਨ। ਨੈਕਸਟ ਆ ਗਈ ਕਾਜ਼ਿਜ਼ ਔਰ ਰਿਸਕ ਫੈਕਟਰਸ। ਵੈਸੇ ਤਾਂ ਇਹਦਾ ਮੇਨ ਕਾਜ਼ ਕੀ ਹੈਗਾ ਬੋਰਡੇਟੈਲਾ ਪਰਟਿਊਸਿਸ ਬੈਕਟੀਰੀਆ ਹੈਗਾ ਆ, ਠੀਕ ਹੈ, ਪਰ ਕੁਝ ਕੁ ਰਿਸਕ ਫੈਕਟਰਸ ਹੋ ਸਕਦੇ ਜਿਨ੍ਹਾਂ ਦੇ ਕਰਕੇ ਵੂਪਿੰਗ ਕਫ ਹੋ ਸਕਦੀ ਹੈਗੀ ਹੈ। ਸੋ ਪੇਸ਼ੈਂਟ ਦੇ ਵਿੱਚ ਕਿਹੜੇ ਰਿਸਕ ਫੈਕਟਰ ਸੀਗੇ, ਕੋਜ਼ ਕੀ ਸੀਗੇ। ਸੋ ਬੁੱਕ ਪਿਕਚਰ ਕੀ ਆ, ਇਟ ਕੋਜ਼ਡ ਬਾਈ ਬੈਕਟੀਰੀਆ ਬਟ ਮੇ ਡਿਵੈਲਪ ਫਰੋਮ, ਇਹ ਬੈਕਟੀਰੀਆ ਦੁਆਰਾ ਕੋਜ਼ ਕੀਤੀ ਜਾਂਦੀ ਹੈ ਪਰ ਕਾਹਦੇ ਕਰਕੇ ਡਿਵੈਲਪ ਹੋ ਸਕਦੀ ਹੈ। ਸੋ ਗਾਈਜ਼ ਬੁੱਕ ਪਿਕਚਰ ਦਾ ਕੀ ਮਤਲਬ ਹੁੰਦਾ ਕਿ ਬੁੱਕ ਦੇ ਵਿੱਚ ਤਾਂ ਕੋਜ਼ ਇਹ ਵਾਲੇ ਦਿੱਤੇ ਗਏ ਆ, ਪੇਸ਼ੈਂਟ ਦੇ ਵਿੱਚ ਕਾਹਦੇ ਕਰਕੇ ਹੋਇਆ, ਠੀਕ ਆ। ਕੰਟੈਕਟ ਵਿਦ ਐਨ ਇਨਫੈਕਟਡ ਪਰਸਨ, ਸੋ ਜਿਹੜੇ ਕੋਜ਼ ਪੇਸ਼ੈਂਟ ਦੇ ਵਿੱਚ ਪ੍ਰੈਜ਼ੈਂਟ ਸੀਗੇ ਜਿਨ੍ਹਾਂ ਦੇ ਕਰਕੇ ਪੇਸ਼ੈਂਟ ਨੂੰ ਹੋਇਆ ਉਹਦੇ ਉੱਪਰ ਆਪਾਂ ਟਿਕ ਲਗਾਉਣਾ, ਬਾਕੀ ਦੇ ਉੱਪਰ ਆਪਾਂ ਕ੍ਰੋਸ ਲਗਾਉਣਾ ਆ। ਪ੍ਰੈਗਨੈਂਸੀ ਕੋਜ਼, ਠੀਕ ਹੈ। ਐਪੀਡੈਮਿਕ ਐਕਸਪੋਜ਼ਰ, ਐਪੀਡੈਮਿਕ ਐਕਸਪੋਜ਼ਰ ਦਾ ਕੀ ਮਤਲਬ ਹੁੰਦਾ, ਐਪੀਡੈਮਿਕ ਕਮਿਊਨਿਟੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਡੈਫੀਨੇਸ਼ਨ ਹੁੰਦੀ ਹੈ ਕਿ ਟਰਮ ਹੈਗੀ ਆ ਜਦੋਂ ਕੋਈ ਡਿਸੀਜ਼ ਹੈਗੀ ਆ ਜ਼ਿਆਦਾ ਫੈਲ ਜਾਂਦੀ ਆ, ਹੈ ਨਾ, ਆਊਟਬ੍ਰੇਕ ਹੋ ਜਾਂਦੀ ਆ, ਵਾਈਡੈਸ ਸਪਰੈਡ ਹੋ ਜਾਂਦੀ ਹੈ, ਬਹੁਤ ਜ਼ਿਆਦਾ ਏਰੀਏ ਦੇ ਵਿੱਚ ਫੈਲ ਜਾਂਦੀ ਹੈ, ਠੀਕ ਹੈ, ਉਹਨੂੰ ਕਹਿੰਦੇ ਆ ਐਪੀਡੈਮਿਕ। ਕਿ ਪੇਸ਼ੈਂਟ ਨੂੰ ਜਦੋਂ ਐਪੀਡੈਮਿਕ ਹੋਇਆ ਸੀਗਾ ਉਦੋਂ ਹੋਈ ਸੀ ਵੂਪਿੰਗ ਕਫ, ਹਾਂ ਜੇਕਰ ਪ੍ਰੈਜ਼ੈਂਟ ਹੈ ਤਾਂ ਹਾਂ, ਠੀਕ ਹੈ। ਡ੍ਰੌਪਲੈਟਸ ਦੇ ਥਰੂ ਹੋਈ ਸੀ, ਹਾਂ ਠੀਕ ਹੈ। ਸੋ ਤੁਸੀਂ ਥਰੋ ਮੂਹਰੇ ਲਿਖ ਲਿਓ, ਡ੍ਰੌਪਲੈਟ ਬਾਅਦ 'ਚ ਲਿਖ ਲਿਓ, ਥਰੋ ਡ੍ਰੌਪਲੈਟਸ, ਠੀਕ ਹੈ। ਕਾਜ਼ਿਜ਼ ਤੋਂ ਨੈਕਸਟ ਹੈਗੇ ਆ ਸਿੰਪਟਮਸ, ਠੀਕ ਹੈ। ਸੋ ਜੇਕਰ ਤੁਸੀਂ ਕੰਟੀਨਿਊ ਇੱਕ ਪੇਜ ਦੇ ਉੱਪਰ ਲਿਖਣਾ ਚਾਹੁੰਦੇ ਹੋ ਇੱਕ ਪੇਜ ਦੇ ਉੱਪਰ ਵੀ ਲਿਖ ਸਕਦੇ ਹਾਂ। ਨੈਕਸਟ ਤੁਸੀਂ ਨਿਊ ਪੇਜ ਵੀ ਇਹਦੇ ਲਈ ਲੈ ਸਕਦੇ ਹਾਂ। ਬੁੱਕ ਪਿਕਚਰ ਕੀ ਆ, ਫੀਵਰ, ਚਿਲਸ, ਰਨੀ ਨੋਜ਼, ਕਫ, ਸਨੀਜ਼ਿੰਗ, ਡਾਇਰੀਆ। ਪੇਸ਼ੈਂਟ ਪਿਕਚਰ, ਪੇਸ਼ੈਂਟ ਨੂੰ ਕਿਹੜੇ ਕਿਹੜੇ ਸਿੰਪਟਮ ਪ੍ਰੈਜ਼ੈਂਟ ਹੈਗੇ, ਪੇਸ਼ੈਂਟ ਵਿੱਚ ਫੀਵਰ ਵੀ ਹੈਗਾ, ਚਿਲਸ ਵੀ ਹੈਗਾ, ਰਨੀ ਨੋਜ਼ ਵੀ ਹੈਗਾ, ਕਫ ਮਾਈਲਡ ਹੈਗੀ ਆ, ਸਨੀਜ਼ਿੰਗ ਵੀ ਹੈਗੀ ਆ, ਡਾਇਰੀਆ ਹੈ ਨਹੀਂ, ਠੀਕ ਹੈ। ਉਸ ਤੋਂ ਨੈਕਸਟ ਆ ਗਈ ਸਾਡੇ ਕੋਲੇ ਮੈਡੀਕਲ ਮੈਨੇਜਮੈਂਟ, ਬੁੱਕ ਪਿਕਚਰ ਐਂਡ ਪੇਸ਼ੈਂਟ ਪਿਕਚਰ। ਬੁੱਕ ਪਿਕਚਰ ਪ੍ਰੋਵਾਈਡ ਐਂਟੀਬਾਇਓਟਿਕ, ਅਜਿਥਰੋਮਾਈਸਿਨ ਪੇਸ਼ੈਂਟ ਨੂੰ ਪ੍ਰੋਵਾਈਡ ਕਰੀ ਸੀ, ਅਮੋਕਸੀਸਿਲਿਨ ਨਹੀਂ ਪ੍ਰੋਵਾਈਡ ਕਰੀ ਸੀ, ਅਮੋਕਸੀਸਿਲਿਨ ਦੀ ਜਗ੍ਹਾ ਪੈਨਸਿਲਿਨ ਪ੍ਰੋਵਾਈਡ ਕਰਤੀ ਸੀ, ਠੀਕ ਹੈ। ਐਂਟੀਪਾਇਰੇਟਿਕ ਦੇ ਵਿੱਚ ਪੈਰਾਸੀਟਾਮੋਲ ਪ੍ਰੋਵਾਈਡ ਕਰੀ ਗਈ ਸੀ। ਨੈਕਸਟ ਆ ਗਈ ਸਾਡੇ ਕੋਲੇ ਨਰਸਿੰਗ ਮੈਨੇਜਮੈਂਟ,
monitor vital sign, provide medication according to doctor's order, provide chest physiotherapy, encourage increase in oral fluid, encourage to take balanced diet, educate about coughing and breathing। ਸੋ ਮੈਂ ਨਰਸਿੰਗ ਮੈਨੇਜਮੈਂਟ ਦੇ ਵਿੱਚ ਥੋੜ੍ਹੇ ਘੱਟ ਪੁਆਇੰਟ ਲਿਖੇ ਹੋਏ ਆ, ਜੇਕਰ ਤੁਸੀਂ ਹੋਰ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਆ। ਨੈਕਸਟ ਆ ਗਿਆ ਸਾਡੇ ਕੋਲ ਨਰਸਿੰਗ ਡਾਇਗਨੋਸਿਸ, NCP, ਹੈਲਥ ਐਜੂਕੇਸ਼ਨ, ਸਮਰੀ ਐਂਡ ਬਿਬਲੀਓਗ੍ਰਾਫੀ। ਸੋ ਮੈਂ ਪ੍ਰੋਟਿਊਸਿਸ ਦੇ ਉੱਪਰ NCP ਦੇ ਉੱਪਰ ਇੱਕ ਵੀਡੀਓ ਪ੍ਰੋਵਾਈਡ ਕਰੀ ਹੋਈ ਹੈ, ਜਿਸ ਵਿੱਚ ਤੁਹਾਨੂੰ 5 ਨਰਸਿੰਗ ਡਾਇਗਨੋਸ ਮਿਲਣਗੇ, 3 NCP ਬਣਾਏ ਹੋਏ ਮਿਲਣਗੇ ਡਾਇਗਨੋਸਿਸ ਨੂੰ ਐਕਸਪਲੇਨ ਕਰੇ ਹੋਏ। ਹੈਲਥ ਐਜੂਕੇਸ਼ਨ ਐਂਡ ਬਿਬਲੀਓਗ੍ਰਾਫੀ ਵੀ ਤੁਹਾਨੂੰ ਉਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਉਸ ਵੀਡੀਓ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੂਗਾ। ਸੋ ਮੈਂ ਕਮੈਂਟ ਬਾਕਸ ਦੇ ਵਿੱਚ ਵੀ ਉਹਨੂੰ ਪਿੰਨ ਕਰ ਦੂੰਗੀ। ਸੋ ਤੁਸੀਂ ਉੱਥੋਂ ਚੱਕ ਕੇ ਨਰਸਿੰਗ ਡਾਇਗਨੋਸ ਲਿਖ ਲਿਓ ਜੇ, NCP ਬਣਾ ਲਿਓ ਜੇ, ਹੈਲਥ ਐਜੂਕੇਸ਼ਨ ਲਿਖ ਲਿਓ ਜੇ ਐਂਡ ਬਿਬਲੀਓਗ੍ਰਾਫੀ ਲਿਖ ਲਿਓ ਜੇ, ਠੀਕ ਹੈ। NCP ਤੋਂ ਨੈਕਸਟ ਹੁੰਦੀ ਹੈ ਸਮਰੀ। ਥਰੂ ਦਿਸ ਹੈਲਥ ਅਸੈਸਮੈਂਟ I come to know about definition, types, causes, clinical manifestation, diagnosis of disease condition ਜੋ ਵੀ ਹੈਗੀ like whooping cough, ਠੀਕ ਹੈ। If I face this type of situation in future, then I can easily manage and provide comprehensive nursing care to the patient, ਠੀਕ ਹੈ। ਸੋ ਸਮਰੀ ਤੋਂ ਬਾਅਦ ਜਮਾਂ ਐਂਡ 'ਤੇ ਆਪਾਂ ਲਿਖਦੇ ਹੁੰਦੇ ਹਾਂ ਬਿਬਲੀਓਗ੍ਰਾਫੀ। ਬਿਬਲੀਓਗ੍ਰਾਫੀ ਤੁਸੀਂ ਜੋ ਲਿੰਕ ਮੈਂ ਦਿੱਤਾ ਹੋਇਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਂਡ ਕਮੈਂਟ ਦੇ ਵਿੱਚ ਪਿੰਨ ਕੀਤਾ ਹੋਇਆ, ਉੱਥੋਂ ਚੱਕ ਕੇ ਲਿਖ ਲਿਓ ਜੀ। ਸੋ ਉਸ ਵੀਡੀਓ ਦੇ ਵਿੱਚ ਤੁਹਾਨੂੰ ਡਾਇਗਨੋਸ, NCP, ਹੈਲਥ ਐਜੂਕੇਸ਼ਨ ਅਤੇ ਬਿਬਲੀਓਗ੍ਰਾਫੀ ਮਿਲ ਜੂਗੀ। ਸੋ ਆਪਣੀ ਹੈਲਥ ਅਸੈਸਮੈਂਟ ਕੰਪਲੀਟ ਹੋ ਜੂਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਥੈਂਕ ਯੂ ਫॉर ਵਾਚਿੰਗ ਮਾਈ ਵੀਡੀਓ। ਥੈਂਕ ਯੂ।